ਸੂਬੇ ਵਿੱਚ ਲੱਗੇ ਕਰਫਿਊ ਦੇ ਚਲਦੇ ਜਿੱਥੇ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ, ਲੋਕਾਂ ਨੂੰ ਖਾਣ ਦੇ ਲਾਲੇ ਪਏ ਹੋਏ ਨੇ। ਉੱਥੇ ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਹਰੇ ਚਾਰੇ ਦੀ ਵੀ ਕਾਫੀ ਸਮੱਸਿਆ ਆ ਰਹੀ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਪੂਰਥਲਾ ਤੋਂ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਵੱਲੋਂ ਗਊਸ਼ਾਲਾ ਦੇ ਵਿੱਚ ਇੱਕ ਮਹੀਨੇ ਦੇ ਲਈ ਤਕਰੀਬਨ 900 ਕੁਇੰਟਲ ਚਾਰਾ ਆਪਣੀ ਨਿੱਜੀ ਫੈਕਟਰੀ ਤੋਂ ਦਿੱਤਾ ਗਿਆ ਹੈ। ਜ਼ਿਕਰੇ ਖਾਸ ਹੈ ਕਿ ਉਹਨਾਂ ਦੇ ਵੱਲੋਂ ਅਜਿਹੇ ਪ੍ਰਬੰਧ ਅੱਗੇ ਵੀ ਰੱਖਣ ਦਾ ਭਰੋਸਾ ਦਿੱਤਾ ਗਿਆ ਹੈ। ਉੱਥੇ ਗਊਸ਼ਾਲਾ ਦੇ ਪ੍ਰਬੰਧਕਾਂ ਦੇ ਵੱਲੋਂ ਇਸ ਕੰਮ ਦੀ ਸ਼ਲਾਘਾ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਵੱਧ ਚੜ੍ਹ ਕੇ ਲੋਕਾਂ ਨੂੰ ਪਸ਼ੂਆਂ ਦੀ ਸੇਵਾ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ ਹੈ। ਇਸ ਨਾਜ਼ੁਕ ਦੌਰ ਦੇ ਵਿੱਚ ਜਿਹੜਾ ਮਨੁੱਖ ਆ, ਪੂਰੀ ਤਾਂ ਰਾਸ਼ਨ ਦੀ ਸਮੱਗਰੀ ਦੀ ਹਰ ਗੱਲ ਹੋ ਰਹੀ ਹੈ ਹਰ ਪਾਸੇ, ਲੇਕਿਨ ਜਿਹੜੇ ਮਵੇਸ਼ੀ ਨੇ, ਚਾਹੇ ਉਹ ਗਊਸ਼ਾਲਾ 'ਚ ਨੇ ਜਾਂ ਘਰਾਂ 'ਚ ਨੇ, ਉਹਨਾਂ ਲਈ ਵੀ ਪ੍ਰਯਾਸ ਜਾਰੀ ਨੇ। ਕੀ ਪ੍ਰਯਾਸ ਕਰਨ ਜਾ ਰਹੇ ਹੋ? ਦੇਖੋ ਯਾਰ, ਮੈਂ ਬੜੀਆਂ ਗੱਲਾਂ ਦਾ ਇਸ ਵੇਲੇ ਨਹੀਂ ਕਰ ਸਕਦਾ, ਨਾ ਕਰਨੀਆਂ ਚਾਹੁੰਦਾ। ਮੈਂ ਕਪੂਰਥਲੇ ਨਾਲ ਜੁੜਿਆ ਹਾਂ, ਕਪੂਰਥਲੇ ਨੂੰ ਮੈਂ ਸਮਰਪਿਤ ਹਾਂ। ਅਤੇ ਮੈਂ ਕੇਵਲ ਕਪੂਰਥਲੇ ਨੂੰ ਨਹੀਂ, ਇਸ ਗਊਸ਼ਾਲਾ ਨਾਲ ਮੇਰਾ ਸੰਬੰਧ ਕੀ ਆ, ਮੈਂ ਕਦਾਂ ਜੁੜਿਆ ਹਾਂ, ਕੀ ਕੁਛ ਹੋਇਆ, ਉਹਦੇ ਬਾਰੇ ਮੈਂ ਆਪਣੇ ਮੂੰਹੋਂ ਬੋਲਦਾ ਕੋਈ ਚੰਗਾ ਨਹੀਂ ਲੱਗੂੰਗਾ। ਮੈਨੂੰ ਤਾਂ ਵਿਸ਼ਾਲ ਸੋਨੀ ਜੀ ਦਾ ਅਤੇ ਕੁਲਦੀਪ ਸ਼ਰਮਾ ਜੀ ਦਾ ਹੁਕਮ ਹੋਇਆ ਸੀ, ਉਹ ਮੈਂ ਹਾਜ਼ਰ ਹਾਂ, ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ। ਠੀਕ ਹੈ ਰਾਣਾ ਜੀ, ਜੇ ਆਪਾਂ ਗੱਲ ਕਰੀਏ ਸੂਬੇ ਦੇ ਵਿੱਚ, ਮੈਂ ਯਾਰ ਕੋਈ ਗੱਲ ਨਹੀਂ ਕਰਨੀ, ਬਸ ਮੈਂ ਆ ਗਿਆ। ਕੀ ਕਰ ਕੀ ਰਹੇ ਹੋ ਜੀ ਇਹਨਾਂ ਵਾਸਤੇ? ਮੈਂ ਕੁਛ ਨਹੀਂ ਕਰ ਰਿਹਾ, ਆਤਮ ਸਮਰਪਣ ਹੀ ਕਰ ਰਿਹਾ, ਕਿਉਂਕਿ ਮੈਂ ਤੁਹਾਡੇ ਅੱਗੇ ਲੰਮਾ ਪਿਆ ਨੱਕ ਮਸਤਕ ਹੋ ਕੇ, ਮੈਂ ਕਹਿੰਦਾ ਬਸ। ਬਹੁਤ ਵਧੀਆ ਚੋਪੜਾ ਜੀ, ਅੱਜ ਜਿਹੜਾ ਪ੍ਰਯਾਸ ਹੋਣ ਜਾ ਰਿਹਾ ਕਪੂਰਥਲਾ ਗਊਸ਼ਾਲਾ ਦੇ ਵਿੱਚ, ਕੀ ਪ੍ਰਯਾਸ ਹੈ, ਕੀ ਪ੍ਰੇਰਣਾ ਹੈ ਔਰ ਕੀ ਜਾਣਕਾਰੀ ਹੈ? ਅਸੀਂ ਸਾਰੇ ਜਾਣਦੇ ਹੀ ਹਾਂ ਕਿ ਅਸੀਂ ਕਰੋਨਾ ਵਾਇਰਸ ਦੇ ਦੌਰ ਦੇ ਵਿੱਚ ਚੱਲ ਰਹੇ ਹਾਂ। ਇਸ ਦੇ ਵਿੱਚ ਗਊਸ਼ਾਲਾ ਨੂੰ ਇੱਕ ਸਮੱਸਿਆ ਆਈ ਜਿਹਦੇ ਵਿੱਚ ਤੂੜੀ ਦਾ ਸਮਾਪਨ ਹੋ ਗਿਆ। ਵੈਸੇ ਤਾਂ ਸੀਜ਼ਨ ਹੀ ਔਫ ਹੋਣ ਵਾਲਾ ਸੀ, ਲੇਕਿਨ ਅਸੀਂ ਥੋੜ੍ਹੇ ਜਿਹੇ ਹੋਰ ਲੇਟ ਹੋ ਗਏ ਔਰ ਗਊਸ਼ਾਲਾ ਕਰਫਿਊ ਕਰਕੇ ਲੋਕਾਂ ਦਾ ਆਉਣਾ ਜਾਣਾ ਵੀ ਬੰਦ ਹੋ ਗਿਆ, ਜਿਹਦੇ ਵਾਸਤੇ ਜਿਹੜੇ ਦਾਨੀ ਸੱਜਣ ਸੀ ਉਹਨਾਂ ਵੱਲੋਂ ਆਉਣ ਵਾਲਾ ਸਮਾਨ ਵੀ ਸਾਡਾ ਬੰਦ ਹੋ ਗਿਆ। ਔਰ ਗਊਸ਼ਾਲਾ ਨੇ ਲੇਕਿਨ ਸਾਡੇ ਕੋਲ 1000 ਤੋਂ ਜ਼ਿਆਦਾ ਗਾਈਂ ਹੈ ਔਰ ਉਹਦੀ ਦੇਖਭਾਲ ਰਹੀ ਤਾਂ ਕਿ ਉਹਨੂੰ ਪੂਰਾ ਖਾਣਾ ਪੂਰੀ ਤਰ੍ਹਾਂ ਮਿਲਦਾ ਰਹੇ। ਉਹਦੇ ਵਾਸਤੇ ਗਊਸ਼ਾਲਾ ਕਮੇਟੀ ਅਸੀਂ ਸਾਰੇ ਪ੍ਰਯਾਸਰਤ ਹਾਂ ਕਿ ਤਾਂ ਕਿ ਇਹਨਾਂ ਦਾ ਪੇਟ ਪੂਰੀ ਤਰ੍ਹਾਂ ਭਰ ਸਕੇ ਔਰ ਅੱਛੇ ਰੂਪ ਦੇ ਵਿੱਚ ਇਹ ਜੀ ਸਕਣ। ਉਸ ਦੇ ਵਿੱਚ ਜਦੋਂ ਤੂੜੀ ਸਮਾਪਨ ਹੋਈ ਤਾਂ ਰਾਣਾ ਜੀ ਦੇ ਕੋਲ ਅਸੀਂ ਬੇਨਤੀ ਲਾਈ ਵੀ ਸਰ ਵੀ ਸਾਡੇ ਕੋਲ ਤੂੜੀ ਬਿਲਕੁਲ ਖਤਮ ਆ ਔਰ ਹਮੇਸ਼ਾ ਦੀ ਤਰ੍ਹਾਂ। ਰਾਣਾ ਜੀ ਨੇ ਦੂਜੀ ਵਾਰੀ ਸਾਨੂੰ ਕਹਿਣ ਦਾ ਕੋਈ ਮੌਕਾ ਨਹੀਂ ਦਿੱਤਾ ਔਰ ਉਹਨਾਂ ਨੇ ਕਿਹਾ ਵੀ ਤੁਹਾਨੂੰ 30 ਕੁਇੰਟਲ ਤੂੜੀ ਫੋਲਡਰ ਆ, ਫੀਡ ਆ ਜੋ ਹੈ ਉਹ 1 ਮਹੀਨੇ ਲਈ ਉਹਨਾਂ ਵੱਲੋਂ ਸਾਨੂੰ ਗਊਸ਼ਾਲਾ ਨੂੰ ਮਿਲੇਗੀ ਔਰ ਅਸੀਂ ਇਸ ਰੂਪ ਦੇ ਵਿੱਚ ਤਾਂ ਰਾਣਾ ਜੀ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਗਊਸ਼ਾਲਾ ਕਮੇਟੀ ਨੇ ਜਦੋਂ ਵੀ ਜਾ ਕੇ ਰਾਣਾ ਜੀ ਦਾ ਦਰਵਾਜ਼ਾ ਖੜਕਾਇਆ ਔਰ ਸਾਨੂੰ ਉੱਥੋਂ ਭਰਪੂਰ ਸਹਿਯੋਗ ਮਿਲਿਆ ਔਰ ਸਾਨੂੰ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਹੈ ਕਿ ਗਊਸ਼ਾਲਾ ਕਮੇਟੀ ਦੇ ਵਿੱਚ ਜੋ ਹਾਲਾਤ ਨੇ ਇਸ ਵੇਲੇ ਜੋ ਅਸੀਂ ਕਰ ਪਾ ਰਹੇ ਹਾਂ ਇਹਨਾਂ ਦੇ ਵਿੱਚ ਇਹਨਾਂ ਦਾ ਬਹੁਮੁੱਲਾ ਯੋਗਦਾਨ ਆ ਔਰ ਗਊਸ਼ਾਲਾ ਕਮੇਟੀ ਹਮੇਸ਼ਾ ਇਹਨਾਂ ਦੀ ਰਿਣੀ ਰਹੇਗੀ ਔਰ ਅਸੀਂ ਸਾਰੇ ਨਰੇਸ਼ ਪੰਡਿਤ ਜੀ ਨੇ, ਧੀਰਜ ਬਜਾਜ ਆ, ਰਾਜੂ ਸੂਦ ਜੀ ਆ, ਅਸੀਂ ਅਗਾਂਹ ਵੀ ਆਪਣੀਆਂ ਮੀਟਿੰਗਾਂ ਦੇ ਵਿੱਚ ਸ਼ੁਰੂ ਹੋ ਗਏ ਹਾਂ ਕਿ ਆਉਣ ਵਾਲਾ ਕੱਲ੍ਹ ਵੀ ਸਾਡੇ ਵਾਸਤੇ ਪਰੇਸ਼ਾਨੀ ਭਰਿਆ ਹੈ ਕਿਉਂਕਿ ਦਾਨੀ ਸੱਜਣ ਔਰ ਕਾਰੋਬਾਰੀ ਗਰੁੱਪ ਦੇ ਵਿੱਚ ਜਿਹੜੀਆਂ ਵਿਵਸਥਾਵਾਂ ਆ ਉਹ ਥੋੜ੍ਹੀਆਂ ਜਿਹੀਆਂ ਹਿੱਟ ਹੋ ਗਈਆਂ। ਉਸ ਨੂੰ ਠੀਕ ਕਰਨ ਦੇ ਲਈ ਸਾਨੂੰ ਸਮਾਂ ਲੱਗਣਾ ਔਰ ਇਸ ਵੇਲੇ ਜੋ ਤੂੜੀ ਦੀ ਹਾਲਤ ਆ ਉਹ ਇਸ ਰੂਪ 'ਚ ਚਲੀ ਜਾਂਦੀ ਆ ਕਿ ਮੈਕਸੀਮਮ ਮਹਿੰਗੀ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ 10-15 ਦਿਨਾਂ ਦੇ ਵਿੱਚ ਪੂਰਾ ਜ਼ੋਰ ਲੱਗਦਾ ਸਾਡਾ। 1 ਮਹੀਨਾ ਅਸੀਂ ਲੋਕ ਆਪਣੇ ਘਰਾਂ 'ਚ ਰਾਤ ਨੂੰ ਨਹੀਂ ਰਹਿੰਦੇ ਕਿਉਂਕਿ ਰਾਤ ਨੂੰ ਤੂੜੀ ਦਾ ਆਦਾਨ ਪ੍ਰਦਾਨ ਹੁੰਦਾ, ਇੱਥੋਂ ਲੰਘ ਕੇ ਜਾਂਦੇ ਔਰ ਸਾਨੂੰ ਉਹ ਘੇਰ ਕੇ ਹੀ ਇੱਥੇ ਆਪਣੀ ਤੂੜੀ ਪੂਰੀ ਕਰਨੀ ਪੈਂਦੀ ਆ। ਸੋ ਲੇਕਿਨ ਉਹ ਆਉਣ ਵਾਲਾ ਸਮਾਂ ਅਸੀਂ ਫਿਰ ਵੀ ਸਮਾਜ ਨੂੰ ਵੀ ਇਹ ਬੇਨਤੀ ਲਾਵਾਂਗੇ ਕਿ ਇਸ ਦੌਰ ਦੇ ਵਿੱਚ ਇਹ ਬੇਜ਼ੁਬਾਨਾਂ ਵਾਸਤੇ ਸਾਡਾ ਸਹਿਯੋਗ ਕਰਨ। ਅਸੀਂ ਉਹਨਾਂ ਦੇ ਦੁਆਰੇ 'ਤੇ ਵੀ ਆਵਾਂਗੇ ਲੇਕਿਨ ਉਹ ਸਾਨੂੰ ਸਹਿਯੋਗ ਕਰਨ ਤਾਂ ਕਿ ਅਸੀਂ 1 ਸਾਲ ਦੀ ਤੂੜੀ ਜਿਸ ਤਰ੍ਹਾਂ ਪਹਿਲਾਂ ਭਰਦੇ ਹਾਂ ਉਸੇ ਤਰ੍ਹਾਂ ਹੀ ਭਰ ਕੇ ਔਰ ਇਹਨਾਂ ਨੂੰ ਫੀਡ ਕਰਦੇ ਰਹੀਏ ਕਿਉਂਕਿ ਹਰ ਸਾਲ ਸਾਡੇ ਕੋਲ 1 ਸਾਲ ਦੇ ਬਾਅਦ ਜਦੋਂ ਗੈਪ ਆਉਂਦਾ ਸਾਡੇ ਕੋਲ 300 ਤੋਂ ਲੈ ਕੇ 400 ਪਸ਼ੂ ਵੱਧ ਜਾਂਦਾ। ਇਸ ਕਰਕੇ ਸਾਡਾ ਜੋ ਖਰਚਾ ਆ, ਜੋ ਜ਼ਰੂਰਤ ਆ, ਉਹ ਡੇ ਬਾਈ ਡੇ ਇਨਕਰੀਜ਼ ਹੁੰਦੀ ਜਾਂਦੀ ਆ ਔਰ ਸਰਕਾਰੀ ਰੂਪ 'ਚ ਵੀ ਅਸੀਂ ਉਹਨਾਂ ਨੂੰ ਬੇਨਤੀ ਲਾਵਾਂਗੇ ਵੀ ਅਗਰ ਪ੍ਰਸ਼ਾਸਨ ਵੀ ਕੁਛ ਸਾਨੂੰ ਇਸ ਦਾ ਸਹਿਯੋਗ ਕਰਦਾ ਰਹੇਗਾ ਔਰ ਰਾਣਾ ਜੀ ਨੂੰ ਵੀ ਬੇਨਤੀ ਲਾਵਾਂਗੇ ਜਿੱਥੇ ਜਿੱਥੇ ਇਹਨਾਂ ਦੇ ਸਾਧਨ ਨੇ, ਭਰਪੂਰ ਸਾਧਨਾਂ ਦੀ ਕੋਈ ਕਮੀ ਨਹੀਂ, ਤੋ ਜਿੱਥੇ ਸਾਧਨ ਨੇ ਉਹ ਇਸ ਦਾ ਸਹਿਯੋਗ ਲਈਏ ਤਾਂ ਕਿ ਇਹਨਾਂ ਦੀ ਪੂਰਾ ਸਾਲ ਜਿਹੜੀ ਆ ਉਹ ਸੇਵਾ ਕਰਦੇ ਰਹੀਏ। ਜੈ ਸ਼੍ਰੀ।
ਬੋਲ ਕੀ ਮਕਸਦ ਪ੍ਰੇਰਣਾ ਕੀ ਹੈ ਕਿਸ ਤਰ੍ਹਾਂ ਇਹਨੂੰ ਸਾਰਾ ਮੈਨੇਜ ਕੀਤਾ ਜਾਏਗਾ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਜੀ ਕਿ ਜਿਵੇਂ ਸ਼ੁਰੂ ਤੋਂ ਹੀ ਦੱਸਿਆ ਚੋਪੜਾ ਜੀ ਨੇ ਵੀ ਕਿ ਰਾਣਾ ਜੀ ਅਤੇ ਮੇਰੇ ਸ਼ੁਰੂਆਤੀ ਟਾਈਮ ਤੋਂ ਹੀ ਜੋ ਗਊਸ਼ਾਲਾ ਨਾਲ ਜੁੜੇ ਰਹੇ ਆ ਗਊਸ਼ਾਲਾ ਦੀ ਜ਼ਮੀਨ 'ਤੇ ਵੀ ਬਹੁਤ ਲੰਬੇ ਚੌੜੇ ਏਰੀਏ ਦੇ ਉੱਤੇ ਕਬਜ਼ਾ ਸੀਗਾ ਬਹੁਤ ਸਾਰੇ ਲੋਕਾਂ ਦਾ ਉਹ ਵੀ ਰਾਣਾ ਜੀ ਦੀ ਕੋਸ਼ਿਸ਼ਾਂ ਦੇ ਨਾਲ ਗਊਸ਼ਾਲਾ ਨੇ ਸਹਿਯੋਗ ਲਿਆ ਔਰ ਕਬਜ਼ਾ ਛੁਡਵਾਇਆ ਉਸ ਤੋਂ ਬਾਅਦ ਗਊਸ਼ਾਲਾ ਦੀ ਨੁਹਾਰ ਹੀ ਬਦਲ ਗਈ ਹੈ ਇਹ ਕੱਲ੍ਹ ਜਾਂ ਪਰਸੋਂ ਦੀ ਗੱਲ ਹੈ ਵੈਸੇ ਤਾਂ ਚੋਪੜਾ ਜੀ ਦੀ ਇਹ ਮਿਹਰਬਾਨੀ ਆ ਕਿ ਉਹਨਾਂ ਕਿਹਾ ਸੀ ਰਾਣਾ ਜੀ ਨੂੰ ਸੰਪਰਕ ਕੀਤਾ ਲੇਕਿਨ ਪਹਿਲਾਂ ਰਾਣਾ ਜੀ ਦੇ ਦਿਮਾਗ 'ਚ ਆਏ ਕਿ ਯਾਰ ਅਸੀਂ ਸਾਰੇ ਪਾਸੇ ਕਰਦੇ ਪਏ ਹਾਂ ਉਹ ਗਊਸ਼ਾਲਾ ਵਾਲਾ ਤੋਂ ਵੀ ਪਤਾ ਕਰੋ ਕਿ ਉਹਨਾਂ ਦੀ ਕੋਈ ਦਿੱਕਤ ਨਹੀਂ ਹੈਗੀ ਤੂੜੀ ਤਾੜੀ ਦੀ ਜਾਂ ਕੋਈ ਚਾਰੇ ਦੀ ਖੈਰ ਚਲੋ ਚਾਰਾ ਤਾਂ ਹੈ ਲੇਕਿਨ ਤੂੜੀ ਦੀ ਦਿੱਕਤ ਸੀ ਜਦੋਂ ਗੱਲ ਕੀਤੀ ਤਾਂ ਕਹਿੰਦੇ ਅਸੀਂ ਤਾਂ ਗੱਲ ਕਰਨ ਵਾਲੇ ਹੀ ਸੀ ਵੀ ਤੁਸੀਂ ਰਾਣਾ ਜੀ ਜੇ ਕਰ ਸਕਦੇ ਆ ਕੁਛ ਤਾਂ ਜ਼ਰੂਰ ਸਾਡੀ ਮਦਦ ਕਰਵਾਈ ਜਾਵੇ ਕਿ ਗਊਆਂ ਵਾਸਤੇ ਬੜੀ ਮੁਸ਼ਕਲ ਆ ਕਿਉਂਕਿ ਕਣਕ ਦੀ ਫਸਲ ਵੀ ਲੇਟ ਹੋ ਗਈ ਆ ਫਿਰ ਰਾਣਾ ਜੀ ਨਾਲ ਗੱਲ ਹੋਈ ਤਾਂ ਰਾਣਾ ਜੀ ਕਹਿੰਦੇ ਵੀ ਮੈਂ ਇਹਦਾ ਅਰੇਂਜਮੈਂਟ ਕਰਦਾ ਉਹਨਾਂ ਨੇ ਆਪਣੇ ਲੈਵਲ ਦੇ ਉੱਤੇ 30 ਕੁਇੰਟਲ ਫੀਡ ਡੇਲੀ ਦੇ ਹਿਸਾਬ ਨਾਲ ਇੱਕ ਮਹੀਨੇ ਦੀ ਫੀਡ ਜਿਹੜੀ ਆ ਉਹ ਗਊਸ਼ਾਲਾ ਨੂੰ ਪ੍ਰੋਵਾਈਡ ਕਰਾਈ ਆ ਔਰ ਉਹ ਕਹਿੰਦੇ ਪਰਮਾਤਮਾ ਕਰੇ ਇਸ ਸਮੱਸਿਆ ਤੋਂ ਸਾਨੂੰ ਨਿਜਾਤ ਮਿਲ ਜਾਵੇ ਜੇ ਨਾ ਵੀ ਕੋਈ ਲੰਬਾ ਵੀ ਚੱਲਿਆ ਤਾਂ ਉਹ ਕਹਿੰਦੇ ਕਿ ਇਸ ਤੋਂ ਬਾਅਦ ਵੀ ਜ਼ਰੂਰਤ ਪਈ ਤਾਂ ਮੈਂ ਗਊਸ਼ਾਲਾ ਵਾਸਤੇ ਹਾਜ਼ਰ ਪੰਡਿਤ ਜੀ ਕੀ ਜਾਣਕਾਰੀ ਗਊਸ਼ਾਲਾ ਦੇ ਕੋਲ ਕਿੰਨੇ ਮਵੇਸ਼ੀ ਨੇ ਕਿੰਨੀ ਪ੍ਰਤੀ ਦਿਨ ਅਪਰੋਕਸੀਮੇਟਲੀ ਚਾਰਾ ਲੱਗਦਾ ਕੀ ਇੰਤਜ਼ਾਮ ਹੋਇਆ ਠੀਕ ਹੈ ਜੀ ਬਸ ਮੇਰੀ ਬੇਨਤੀ ਹੈ ਜੀ ਸਾਡੇ ਕੋਲ ਤਕਰੀਬਨ 1000 ਦੇ ਕਰੀਬ ਗਊ ਮਾਤਾ ਜੀ ਜਿਹਦੇ ਲਈ ਪੱਠੇ ਅਸੀਂ 80 ਕਿਲੋ ਜ਼ਮੀਨ 'ਚ ਬੀਜੇ ਹੋਏ ਆ ਨਿਕਲੇ ਪੱਠੇ ਪਾਈਏ ਤਾਂ ਗਊ ਮਾਤਾ ਬਿਮਾਰ ਹੋ ਜਾਂਦੀ ਆ ਸਾਡੇ ਕੋਲ ਤੂੜੀ ਦੀ ਕਮੀ ਸੀਗੀ ਅਸੀਂ ਮਿਲ ਜੁਲ ਕੇ ਰਾਣਾ ਜੀ ਕੋਲ ਗਏ ਹਾਂ ਉਹਨਾਂ ਨੇ ਇੱਕ ਮਿੰਟ ਲਾਇਆ ਕਹਿੰਦੇ ਮੈਂ ਤੁਹਾਨੂੰ ਫੀਡ ਮੰਗਾ ਕੇ ਦਿੰਦਾ ਆਹ ਫੀਡ ਆ ਚੁੱਕੀ ਹੈ ਜੀ ਇਹ ਫੀਡ ਆਈ ਸਾਰੀ ਜੀ ਇਹ ਸਾਡੇ ਕੋਲ ਅੱਧੇ ਮਹੀਨੇ 15 ਦਿਨ ਲਈ ਆ ਚੁੱਕੀ ਹੈ ਅਤੇ ਰਾਣਾ ਜੀ ਨੇ ਕਿਹਾ 15 ਦਿਨ ਮੈਂ ਇਹ ਫੀਡ ਹੋਰ ਦੇਵਾਂਗਾ ਇਹ ਫੀਡ ਤਕਰੀਬਨ 300 ਮਤਲਬ 30 ਕੁਇੰਟਲ ਹੋਈ ਸੀ 1000 ਕੁਇੰਟਲ ਇੱਕ ਮਹੀਨੇ ਦੀ ਜੀ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇਹਦੇ ਤੋਂ ਬਾਅਦ ਵੀ ਤੁਹਾਨੂੰ ਕਿਸ ਚੀਜ਼ ਦੀ ਸਵਾਏ ਫੀਡ ਤੋਂ ਕੋਈ ਹੋਰ ਵੀ ਲੋੜ ਹੋਵੇ ਤਾਂ ਮੈਂ ਹਾਜ਼ਰ ਹਾਂ ਇਕੱਲਾ ਇਹ ਨਹੀਂ ਮੈਂ ਬੇਨਤੀ ਕਰਦਾ ਪ੍ਰੈਸ ਦੇ ਅੱਗੇ ਵੀ ਆਹ ਜਿਹੜੀ ਗੌਸ਼ਾਲਾ ਦੇਖ ਰਹੇ ਹੋ ਇਹ ਵੀ ਰਾਣਾ ਜੀ ਦੀ ਬਦੌਲਤ ਆ ਕਿਉਂ ਲੋਕਾਂ ਨੇ ਕਬਜ਼ਾ ਕੀਤਾ ਜ਼ਮੀਨਾਂ 'ਤੇ ਮੱਲਾਂ ਮਾਰੀਆਂ ਸੀਗੀਆਂ ਨਜਾਇਜ਼ ਕਬਜ਼ੇ ਕੀਤੇ ਉਹ ਸਾਰਾ ਰਾਣਾ ਜੀ ਬਦੌਲਤ ਨਾਲ ਇਹ ਆਜ਼ਾਦ ਹੋਈ ਜ਼ਮੀਨ ਗਊ ਮਾਤਾ ਨੂੰ ਮਿਲੀ ਆ ਗੌਸ਼ਾਲਾ ਦਾ ਨਾਂ ਆਈ ਆ ਜੀ ਇਹ ਹੁਣ ਅਸੀਂ ਪੱਠੇ ਬੀਜ ਰਹੇ 80 ਕਿਲੋ ਜ਼ਮੀਨ ਦੇ ਉੱਪਰ ਅਤੇ ਰਾਣਾ ਜੀ ਦਾ ਬੜਾ ਧੰਨਵਾਦ ਸਾਰੀ ਕਮੇਟੀ ਵੱਲੋਂ ਅਸੀਂ ਵੀ ਉਹਨਾਂ ਨੇ ਇੱਕ ਵਾਰੀ ਕਿਰਪਾ ਕੀਤੀ ਆ ਅਤੇ ਗਊ ਮਾਤਾ ਦੀ ਕਿਰਪਾ ਉਹਨਾਂ 'ਤੇ ਬਣੀ ਰਹੇ ਅਸੀਂ ਫੀਡ ਮੰਗਾਈ ਸਾਨੂੰ ਫੀਡ ਆ ਚੁੱਕੀ ਹੈ ਜੀ ਧੰਨਵਾਦ ਜੀ ਥੈਂਕ ਯੂ ਕਪੂਰਥਲਾ ਤੋਂ ਇੰਦਰਜੀਤ ਸਿੰਘ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ ਐਨਆਰਆਈ